वल स्वादिक हकन वा बिमोसा वरजान वतकियन वनकियन वाओ बिजलस करे वल हो जाओ तिलकाएं بالحق الذي يزرب مصائف بحكم ازلين بتقبل بقبول حسن رب دعانا بعلي یا صاحب زمان ادرکنا بحق دمیلا فضل و شہدائے اللهم صل على محمد وآل محمد صلوات نعرہ تکبیر نعرہ تکبیر نعرہ رسالت نعرہ رسالت نعرہ حیدری نعرہ حیدری صلوات باواز بلند پڑھو اللہم صلی اللہ علیہ وسلم کائنات دا خالق تہاڈا ٹر رہا منظور فرماوے میرے بھائی دے صفے ماتم وچھایا اپنی بارگاہ وچ قبول فرماوے ہر مومن موالی نو مول ہر تکلیف پریشانی تو محفوظ فرماوے جنہیں جنہیں مومنا میرے ذمے دعائیں لائی ہوئی ہیں امام حسین دے صدقے اپنی بارگاہ وچ قبول فرماوین میں حقیر دی نوکری اپنی بارگاہ وچ قبول فرماوین ساری پہلی تے آخری بہت وڈی دعا ہے ساڈے بارہویں امام زمانوں دا جل ظہور فرماوین سکون قلب مہیا نماز کرتی ہے سلامت رہو بھائی زندگی دراز ہو تھوڑی مولا حسین تو سلامت رکھے سخی بادشاہ تو رنگ لاویں سکون قلب مہیا نماز کرتی ہے غموں دکھوں سے ہمیں بے نیاز کرتی ہے بسم اللہ کر سلامت رہو سلامت رہو سکون قلب مہیا نماز کرتی ہے غموں دکھوں سے ہمیں بے نیاز کرتی ہے علی کی ضرب جو افضل ہے کل عبادتوں سے حسین وہ بھی تیرے سجدے پہ ناز کرتی ہے سلامت حیدری سلامت رہو بھائی سلامت رہو زندگی دراز ہوئی سخی بادشاہ تو نہ مولا حسین تو بسم اللہ کر میں بسم اللہ کر میں بسم اللہ کر مسجد میں پڑے رہتے ہیں چٹائی پر دن رات مسجد میں پڑے رہتے ہیں چٹائی پر دن رات محمد کے عزا خانے میں سر خم نہیں کرتے بسم اللہ سلامت رہو مسجد میں پڑے رہتے ہیں چٹائی پر دن رات محمد کے عزا خانے میں سر خم نہیں کرتے سجدے میں ہوا قتل محمد کا نواسا یہ کیسے نمازی ہیں جو ماتم نہیں کرتے سلامت رہو سلامت رو سلامت رو مولا حسین تن سلامت رکھ سخی بادشاہ تن رنگ لے مولا حسین تن سلامت رکھ سخی مولا تن رنگ لے لفظ ستم کے حرف و مہانی کو مار کے لفظ ستم کے حرف و مہانی کو مار کے لہروں کی سر اٹھاتی روانی کو مار کے تاریخ کی جبین پہ لکھا ہے آج بھی پیاسے نے جنگ جیت لی پانی کو مار کے شاوز بھائی شاوز بسم اللہ کرو سلامت رکھ سلامت سلامت مولا حسین پر سلامت رکھ سلامت رہو بھائی ایک با وفا نے مار کے پانی کو ٹھوکریں ایک با وفا نے مار کے پانی کو ٹھوکریں دریا کو خود ہی پیاس کا عادی بنا دیا
بسم اللہ کرا سلامت رہو سلامت رہو. ایک با وفا نے مار کے پانی کو ٹھوکریں, دریا کو خود ہی پیاس کا عادی بنا دیا, پانی طواف قبر کا کرنے لگا ایاز, عباس نے فورات کو بھی حاجی بنا دیا. بسم اللہ کرا بسم اللہ کرا سلامت رہو سلامت رہو سلامت رہو. میں بسم اللہ میں سلامت رہو. مولا بچیاں دی زندگی کرے, امام حسین رنگ غازی شہنشاہ تو رنگ لاوے. ایک با وفا نے مار کے پانی کو ٹھوکریں, دریا کو خود ہی پیاس کا عادی بنا دیا, پانی طواف قبر کا کرنے لگا ایاز, عباس نے فورات کو بھی حاجی بنا دیا. سلامت رہو سلامت رہو. مولا حسین تو سلامت رکھے. مانا ربائیاں میں چار پڑھ چکے ہیں, پانی پوریاں نہ کر چھوڑا کیویں پروگرام ہے. تھوڑا تھوڑا بولو صحیح میرے نال. مولا حسین تو سلامت رکھے. یا علی میری حیات میں ہر وقت چین رہتا ہے. بسم اللہ کرا بھائی منظور. میری حیات میں ہر وقت چین رہتا ہے, میں دین عشق پہ ہوں مجھ پہ دین رہتا ہے. بسم اللہ کرا. میری حیا بابا جی میری حیات میں ہر وقت چین رہتا ہے, میں دین عشق پہ ہوں مجھ پہ دین رہتا ہے. یزید مجھ سے بھی بیعت طلب نہیں کرتا, اسے پتا ہے کہ مجھ میں حسین رہتا ہے. سلامت ہو مولا حسین. بسم اللہ کرو مولا حسین تم سلامت ہو. سخی بادشاہ تو بسم اللہ کرو. میں جی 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 نوکر بابا جی نوکر جی نوکر. میری حیات میں ہر وقت چین رہتا ہے, میں دین عشق پہ ہوں مجھ پہ دین رہتا ہے. یزید مجھ سے بھی بیعت طلب نہیں کرتا, اسے پتا ہے کہ مجھ میں حسین رہتا ہے. سلامت رہو مولا حسین تو سلامت رکھے. سارے مل کے صلوات باواز بلند پڑھو. نہیں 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 کھلے دل نال صلوات پڑھو. اعوذ باللہ من الشیطان الرجیم. بسم اللہ الرحمن الرحیم. الحمدللہ الصلاة والسلام على اشرف الانبیاء والمرسلین صلوات و ختم النبی مارسلنا کلا رحمت للعالمین. بلند صلوات عابد کو رات روا گئے دربار شام. بسم اللہ بسم اللہ کرا سلامت رہو. حسین راضی انہیں بے حسین دی ماں راضی انہیں. میں بسم اللہ کرا بسم اللہ کرا. روندا ہی وہ بندہ ہے جن دل وچ قبر ہے حسین ہے. میں بسم اللہ کرا جی شاہ جی میں نوکر ہاں, میں لکھ فری زندگی دراز ہوں. میں بسم اللہ کرا سلامت رہو. حسین دی ماں تو دی مکان منظور فرماوے. عابد کو رات روا گئے دربار شام. واہ بھائی واہ واہ بھائی واہ واہ بھائی واہ. حسین راضی ہوئی بھائی حسین دی ماں راضی ہونے. بسم اللہ کرا بسم اللہ کرا بسم اللہ کرا. میں نوکر ہوں بابا.
میں نوکر ہوں. سفر تنگ جائے وہ بازار شام. واہ بھائی واہ, واہ بھائی واہ جی جی نوکر جی نوکر جی نوکر. مولا ترقیاں دی مولا زندگی کری. میں بسم اللہ کراں میں بسم اللہ کراں جی جی نوکر بابا جی. ہاتھ نہیں مرنے بابا میں نوکراں جی نوکر بابا نوکراں. لکھ ری بنا میں نوکراں میں بسم اللہ کراں جی نوکر بابا. سفر تنگ جائے وہ بازار شام. واہ بھائی واہ, واہ بھائی واہ, واہ بھائی واہ. بسم اللہ بسم اللہ کرنا. حسین راضی ہوئی بھائی, حسین دی ماں راضی ہوئی. میں بسم اللہ کراں میں بسم اللہ کراں. زندگی ساری وہ نروار شام. جی میں لکھ میری بڑا بابا میں نوکر جی میں نوکر بابا جی نوکر جی نوکر جی نوکر. زندگی ہوئی سین راضی ہوئی میں نوکر بھائی جان. پترا دی زندگی ہوئی میں نوکر بابا نوکر لکھ میری بڑا میں نوکر بابا نوکر. خوبیاں او گھنٹے وہ ہر موڑ تے قیام وہ بلسن نا زندگی ساری وہ نروار شام. ویر مرا کے تر بھنی ٹر شام دے پاسے گئی سر پترا دے تلے ماوا جھن دیا. واہ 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 واہ. بسم اللہ کرا میں بسم اللہ کرا میں بسم اللہ. جی نو کرا بابا جی نو کرا جی نو کرا جی لکھ فری پر جی نو کرا بابا جی نو کرا جی نو کرا جی میں بسم اللہ کرا. شام دے پاسے گئی وہ سر پترا دے نیزے تے تلے ماوا جھن دیا. واہ بھائی واہ, واہ بھائی واہ. میں نوکر میں نوکر بابا جی میں نوکر بابا جی نوکر جی میں نوکر جی میں نوکر جی لکھ میری میں بسم جی میں بسم اللہ جی بسم اللہ کر. شام دے پاسے گئی وہاں سر پترا دے نیزے تے تلے ماوا جھن دیا. واہ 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 واہ. بسم اللہ کرا میں بسم اللہ کرا. حسین راضی ہو حسین دی ماں راضی ہو. نوکر نوکر بابا جی بابا جی میں نوکر جی نوکر جی نوکر. ویر مرا کے تر بھنی ٹور شام دے پاس گئی وہاں سر پترا دے نیزے تے تلے ماوا جھن دیا. وا
ਵਾਹ ਭਾਈ ਵਾਹ ਵਾਹ ਭਾਈ ਵਾਹ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਨੌਕਰ ਮਨਜ਼ੂਰ ਬਸ ਰਾਜ਼ੀ ਹੋ ਗਈ ਹੁਸੈਨ ਦੀ ਮਾਂ ਰਾਜ਼ੀ ਹੋ ਵੀ ਜਿਹੜਾ ਬੰਦਾ ਜਾਨੀ ਰੋਣਾ ਹੁਸੈਨ ਦਾ ਵਾਸਤਾ ਹੀ ਸਾਰ ਚਾਹੇ ਰਤ ਸਰਦੀ ਆ ਗਈ ਹੈ ਵੋ ਪੈਰਾਂ ਵਿੱਚ ਜਦੋਂ ਪੇਸ਼ ਕਚਹਿਰੀ ਥਈਆਂ ਮੋਰੇ ਕਾਤਲ ਹੱਸਦੇ ਵੀਰਾਂ ਦੇ ਭੈਣੇ ਤੁਰ ਤੁਰ ਡੇ ਦੀਆਂ ਰਤ ਸਰਦੀ ਆ ਗਈ ਪੈਰਾਂ ਵਿੱਚ ਜਦੋਂ ਪੇਸ਼ ਕਚਹਿਰੀ ਥਈਆਂ ਮੋਰੇ ਕਾਤਲ ਹੱਸਦੇ ਵੀਰਾਂ ਦੇ ਭੈਣੇ ਤੁਰ ਤੁਰ ਡੇ ਦੀਆਂ ਨੌਕਰ ਨੌਕਰ ਬਾਬਾ ਨੌਕਰ ਜੀ ਬਾਬਾ ਨਾ ਵੀਰ ਮਰਾ ਕੇ ਹਮੋਤਰ ਸ਼ਾਮ ਦੇ ਪਾਸੇ ਗਈਆਂ ਵਾਹਨ ਸਰ ਪੁੱਤਰਾਂ ਦੇ ਨੇਜ਼ੇ ਤੇ ਤਲੇ ਮਾਵਾਂ ਝੜਦੀਆਂ ਰਤ ਸਰਦੀ ਆ ਗਈ ਹਮ ਪੈਰਾਂ ਵਿੱਚ ਜਦੋਂ ਪੇਸ਼ ਕਚਹਿਰੀ ਥਈਆਂ ਮੋਰੇ ਕਾਤਲ ਹੱਸਦੇ ਐ ਵੀਰਾਂ ਦੇ ਭੈਣੇ ਤੁਰ ਤੁਰ ਡੇ ਦੀਆਂ ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਬਿਸਮਿਲਾ ਕਰ ਮੈਂ ਬਿਸਮਿਲਾ ਕਰ ਮੈਂ ਨਾ ਕਰ ਜੀ ਨਾ ਕਰ ਬਾਬਾ ਲੱਖ ਵਾਰੀ ਪੜ ਮੈਂ ਬਿਸਮਿਲਾ ਕਰ ਸੈਨ ਰਾਜ਼ੀ ਹੋ ਜੀ ਹੁਸੈਨ ਦੀ ਮਾਂ ਰਾਜ਼ੀ ਹੋ ਜੀ ਜਿਤਨੇ ਮੋਮਿਨ ਹੁਸੈਨ ਦੀ ਮਾਂ ਨੂੰ ਮਕਾਨ ਦੇ ਬਣਾਇਓ ਕਦੀ ਘਰ ਰੋਂਦਾ ਹੀ ਟੁਰ ਪਿਆ ਘਰ ਜਿਹੜੀ ਦੀਵਾਰ ਰੋਂਦਾ ਟੁਰਿਓ ਲੋਕ ਪੁੱਛਣ ਕਿਉਂ ਵਧਰੋ ਨਾ ਰੋਕਿਆ ਕਿ ਉਸ ਗਰੀਬ ਨੂੰ ਵਧਰੋਂਦਾ ਜਿਹਦੀ ਲਾਸ਼ ਤੇ ਭੈਣਾਂ ਨਹੀਂ ਰੋਂਦੀਆਂ ਜੀ ਜੀ ਬਹਿ ਕੇ ਮੈਂ ਨੌਕਰ ਬਾਬਾ ਮੈਂ ਨੌਕਰ ਮੈਂ ਲੱਖ ਮੇਰੀ ਪੜਾ ਸੈਨ ਰਾਜ਼ੀ ਹੋ ਵੀ ਹੁਸੈਨ ਦੀ ਮਾਂ ਰਾਜ਼ੀ ਹੋ ਵੀ ਬਹਿ ਕੇ ਸੈਨ ਰਾਜ਼ੀ ਹੋ ਵੀ ਮੈਂ ਬਿਸਮਿਲਾ ਕਰ ਮੈਂ ਬਿਸਮਿਲਾ ਕਰ ਮੈਂ ਮਜਲਿਸ ਤੇ ਆਇਆ ਆਮਿਰ ਜ਼ਿੰਦਗੀ ਹੋ ਵੀ ਮੈਨੂੰ ਬਾਣੀਆਂ ਹੁਕਮ ਦਿੱਤਾ ਜੋ ਅਲੀ ਦੀ ਧੀ ਦੀ ਸਖਾਵਾ ਸੁਣਾਵੇ ਬਜ਼ੁਰਗ ਅਜ਼ਾਦਾਰ ਬੈਠੇ ਹੋ ਆਲੇ ਮੁਹੰਮਦ ਦੇ ਮਰਦਾਂ ਦੀ ਤਾਰੀਖ ਪੜ ਸਖੀ ਬਹੁ ਗੁਜ਼ਰੇ ਸ਼ਾਦੀ ਐਡੇ ਵੱਡੇ ਸਖੀ ਗੁਜ਼ਰੇ ਕਹਿ ਨਬੀ ਨੇ ਨੂੰ ਮਾਰਾਂ ਦਿੱਤੀਆਂ ਕਹਿ ਕਾਤਲ ਨੂੰ ਸ਼ਰਬਤ ਪਿਵਾਏ ਮੈਂ ਬਿਸਮਿਲਾ ਕਰਾਂ ਮਰਦਾਂ ਦੀ ਤਾਰੀਖ ਪੜੀਏ ਕਦਾਈ ਮਜ਼ਦੂਰਾਂ ਦੀ ਤਾਰੀਖ ਪੜ ਸਰਚਾ ਮੈਂ ਹੁਸੈਨ ਦੇ ਵਿਹੜੇ ਦੀਆਂ ਤ੍ਰੈ ਮਜ਼ਦੂਰਾਂ ਦੱਸਾਂ ਪਹਿਲੀ ਮਜ਼ਦੂਰ ਹੁਸੈਨ ਦੀ 4 ਸਾਲਾਂ ਦੀ ਧੀ ਹੈ ਜਿਹੜੀ ਹਰ ਮੋੜ ਤਾਂ ਸੱਜਾ ਦਜ਼ੇਵਰ ਚਮਕਿਆ ਦੀ ਆਈ ਅਰਮਾਨ ਤਾਈ ਹੋਏ ਮੈਥੋਂ ਮੰਗਦਾ ਤਾਂ ਮਲਾ ਦੇਵਾ ਜ਼ਾਲਮੀਂ ਲਾਂਜ ਡਵਲੀਆਂ ਮੈਨੂੰ ਮਾਂ ਸੁਝਾਣ ਨਹੀਂ ਸਕੀ ਹੁਸੈਨ ਦੀ ਮਾਂ ਰਾਜ਼ੀ ਹੋਈ ਬਾਈ ਜੀ ਜੀ ਨੌਕਰਾਂ ਬਾਬਾ ਜੀ ਨੌਕਰਾਂ ਬਾਬਾ ਜੀ ਜੀ ਹੱਥ ਨਹੀਂ ਬਣੇ ਬਾਬਾ ਮੈਂ ਨੌਕਰਾਂ ਰੋਮਣਾ ਲਿਓ ਦੂਜੀ ਮਜ਼ਦੂਰ ਹੁਸੈਨ ਦੀ ਭਾਈਵਾਲ ਭੈਣੇ ਬਾਬਾ ਜੀ ਸ਼ਾਮ ਦੀਆਂ ਜਾਨਾਂ ਪਈਆਂ ਹੁੰਦੀਆਂ ਜਦੋਂ ਹੁਸੈਨ ਦੀਆਂ ਭੈਣਾਂ ਬਾਜ਼ਾਰ ਚ ਆਈਆਂ ਮਨਜ਼ੂਰ ਅੱਬਾਸ ਦੇ ਲੋਕਾਂ ਦਾ ਰਸ਼ ਵਧਿਆ ਉਦੋਂ ਪੱਥਰਾਂ ਦੀ ਬਰਸਾਤ ਵਧੀ ਹੈ ਇੱਕ ਆਖੀ ਤੂੰ ਨਬੀ ਨੇ ਜੇ ਹੱਕਲ ਮਾਰ ਕੇ ਆਖਿਆ ਕੋਈ ਹੈ ਜਿਹੜਾ ਅਲੀ ਦੇ ਨਾਂ ਤੇ ਖੈਰਾਤ ਦੇਵੇ
ਮਾਂ ਮਲਚ ਬਹਿ ਕੇ ਆਦੀਆ ਸੱਜਿਆ ਦੁਸ਼ਮਣ ਦੇ ਬਾਜ਼ਾਰ ਚ ਮੇਰੇ ਬਾਬੇ ਦਾ ਨਾਂ ਕਹੇ ਜਾਇਆ ਹੈ ਵਾਂਜਨ ਵਾ ਕੁੱਚੀ ਸਦਾ ਦੇਵੇ ਮੈਂ ਸਖੀ ਦੀ ਧੀਆਂ ਸਖਾਵਤ ਕਰੇਂਦੀ ਆ ਬਾਬਾ ਜੀ ਸੱਜਾ ਟੁਰਦੋ ਨਬੀਨੇ ਦੇ ਕੋਲ ਆਇਆ ਤਾਂ ਬਖਤ ਜਾਗਦੇ ਪਏ ਨੀ ਉੱਚੀ ਸਦਾ ਦੇ ਬਾਈਜਾਨ ਇਦੂ ਨਬੀਨੇ ਸਦਾ ਦਿੱਤੀ ਏ ਉਦੋਂ ਮਾਮਲ ਚ ਬਹਿ ਗਿਆ ਦੀਏ ਨੂੰ ਆਖ ਮੇਰੇ ਮਾਮਲ ਦੇ ਪਿੱਛੋਂ ਵਰ ਲਾਵੇ ਜਦ ਮੇਰਾ ਉੱਠ ਪੈਰ ਜੈਸੀ ਜ਼ਮੀਨ ਫਟ ਵੈਸੀ ਜੋ ਦਿਲ ਲੱਖੋ ਸਿਆ ਲਵੇ ਕਿਆਮਤ ਅਲੀ ਦੀ ਧੀ ਦੀ ਸਖਾਵਤ ਜਾਰੀ ਰਹਿ ਇਦੂ ਨਬੀ ਨੇ ਸਦਾ ਦਿੱਤੀ ਉਦੂ ਮਾਮਲ ਚ ਬਹਿ ਗਿਆ ਦੀ ਇਹਨੂੰ ਆਖ ਮੇਰੇ ਮਾਮਲ ਦੇ ਪਿੱਛੋਂ ਵੱਲ ਲਵੇ ਉੱਠ ਪੈਰ ਚੈਸੀ ਜ਼ਮੀਨ ਫਟ ਵੈਸੀ ਜੋ ਤਿੰਨ ਲੱਖ ਉਸ ਚਾਹ ਲਵੇ ਤੋਂ ਸਿਆਲਿਓ ਨਬੀ ਨਾ ਕੱਲਾ ਨਹੀਂ ਪੋਤਰ ਨਾਲੇ ਭਾਈ ਜਾਨ ਜਦਾਲੀ ਦੀ ਧੀ ਦੇ ਮਾਮਲ ਦੇ ਪਿੱਛੋਂ ਆਇਆ ਉੱਠ ਪੈਰ ਚ ਆਇਆ ਜ਼ਮੀਨ ਫਟ ਗਈ ਪੋਤਰ ਦੇ ਸੋਨੇ ਦੇ ਸਿੱਕਿਆਂ ਦੇ ਦੀਦ ਪਈਏ ਪਹਿਲੇ ਸਾਂ ਆਪਣੀ ਝੋਲੀ ਭਰੀਏ ਵਤ ਪਿਓ ਦੀ ਝੋਲੀ ਭਰੀਏ ਪਿਓ ਪੋਤ ਨੂੰ ਰੋ ਗਿਆ ਦੇ ਦੇ ਏਡੀ ਵੱਡੀ ਸਖਾਵਤ ਕੀਤੀ ਐਵੇਂ ਖਲੋਤਾ ਜਾਂ ਟੁਰ ਗਿਆ ਹੈ ਪੁੱਤ ਰੋ ਗਿਆ ਦਾ ਬਾਬਾ ਸ਼ੁਕਰ ਹੈ ਤੇਰੀਆਂ ਅੱਖਾਂ ਗਈ ਨਹੀਂ ਉਹ ਬਾਜ਼ਾਰ ਚਲਾ ਤੂੰ ਵਧਾਰ ਜੀ ਮੈਂ ਨਾ ਕਰਾਂ ਬਾਬਾ ਜੀ ਨਾ ਕਰਾਂ ਬਾਬਾ ਜੀ ਨਾ ਕਰਾਂ ਜੀ ਨਾ ਕਰਾਂ ਬਾਬਾ ਜੀ ਨਾ ਕਰਾਂ ਸ਼ਾਹ ਜੀ ਨਬੀ ਨੇ ਝੋਲੀ ਛੋੜੀ ਹੈ ਬਾਬਾ ਜੀ ਟੁਰਦੇ ਆ ਸੱਜਾ ਦੇ ਕੋਲ ਆਏ ਘੜੀਆਂ ਤੇ ਮੱਥਾ ਮਾਰ ਗਿਆ ਦੇ ਏਡਾ ਸਖੀ ਹੋ ਕੇ ਕਹਿੰਦੀ ਕਿਉਂ ਹੈ ਸੈਦ ਰੋ ਗਿਆ ਦਾ ਤੈਨੂੰ ਖਰਾ ਤਾਂ ਮਿਲ ਗਈ ਹੈ ਮੇਰੀ ਕੈਦ ਕਿਉਂ ਪੁੱਛਣਾ ਆਦਾ ਐਡਾ ਵੱਡਾ ਸਖੀ ਤਾਂ ਕੋਈ ਨਬੀ ਆਉਂਦਾ ਜਾਂ ਇਮਾਮ ਆਉਂਦਾ ਹੈ ਸਖਾਵਤ ਕੀਤੀ ਹੈ ਕਿਆ ਮੈਨੂੰ ਅੱਖੀ ਨਹੀਂ ਦੇ ਸਕਦਾ ਅੱਖੀ ਦਾ ਨਾਮ ਆਇਆ ਮਾਮਲ ਚ ਬਹਿ ਗਿਆ ਦੀਏ ਨੂੰ ਆਖ ਸਿੱਕਾ ਅੱਖੀ ਦੇ ਫੇਰ ਬਾਬਾ ਜੀ ਨਬੀ ਨੇ ਸਿੱਕਾ ਫੇਰਿਆ ਬਿਨਾਈ ਮਿਲ ਗਈ ਹੈ ਕਦਮਾਂ ਤੇ ਜਾਣ ਗਿਆ ਤਾਂ ਤੂੰ ਕੌਣ ਹੈ ਉਹ ਮਾਮਲਾ ਚ ਕੌਣ ਹੈ ਸੈਦ ਰੋ ਗਿਆ ਦਾ ਖੈਰਾਤ ਮਿਲ ਗਈ ਆਈ ਬਿਨਾਈ ਮਿਲ ਗਈ ਆਈ ਹੁਣ ਬਾਜ਼ਾਰ ਛੋੜ ਦੇ ਆਦਾ ਅੱਖੀ ਤਾਂ ਦਿੱਤੀਆਂ ਨੀ ਮੈਨੂੰ ਵੇਖਣ ਕਿਉਂ ਨਹੀਂ ਦੇਂਦਾ ਸੈਦ ਰੋ ਗਿਆ ਦਾ ਗੁਨਾਗਾਰ ਪਿਓ ਨਾ ਜਿਸ ਅਲੀ ਦੇ ਨਾਂ ਤੇ ਤੈਨੂੰ ਹਰ ਸ਼ੈ ਮਿਲੀ ਹੈ ਉਸ ਅਲੀ ਦੀਆਂ ਤਰਾਂ ਧੀਆਂ ਮੇਰੇ ਨਾਲ ਕਹਿੰਦੇ ਬਾਜ਼ਾਰ ਛੋੜ ਦੇ ਉਹਨਾਂ ਦੇ ਸਰ ਤੇ ਚਾਦਰ ਗਾਈ ਹੁਸੈਨ ਰਾਜ਼ੀ ਹੋਈ ਹੁਸੈਨ ਦੀ ਮਾਂ ਰਾਜ਼ੀ ਹੋਈ ਮੌਲਾ ਹੁਸੈਨ ਰਾਜ਼ੀ ਹੋਈ ਸਖੀ ਹੁਸੈਨ ਰੰਗ ਲੰਬਦੇ ਹੁਸੈਨ ਦੀ ਮਾਂ ਤੁਹਾਡੀ ਮੁਕਾਨ ਮਨਜ਼ੂਰ ਫਰਮਾਵੇ ਮੇਰੇ ਭਾਈ ਦਾ ਸਫ਼ੇ ਮਾਤਮ ਵਿਛਾਇਆ ਆਪਣੀ ਬਾਰਗਾਹ ਚ ਕਬੂਲ ਫਰਮਾਵੇ ਹਰ ਮੋਮਿਨ ਮਵਾਲੀ ਨੂੰ ਮੌਲਾ ਹਰ ਤਕਲੀਫ ਪਰੇਸ਼ਾਨੀ ਤੋਂ ਮਹਿਫੂਜ਼ ਫਰਮਾਵੇ ਮੈਂ ਹਕੀਰ ਦੀ ਨੌਕਰੀ ਆਪਣੀ ਬਾਰਗਾਹ ਚ ਕਬੂਲ ਫਰਮਾਵੇ ਸਾਡੇ ਬਾਰਵੇਂ ਹਾਦੀ ਦਾ ਜਲ ਜ਼ਹੂਰ ਫਰਮਾਵੇ ਸਲਵਾਤ ਬਾਬਾ ਜ਼ੇ ਬੁਲੰਦ ਪੜ੍ਹੋ ਅੱਲਾਹੁਮਾ ਸੱਲੇ ਅਲਾ ਮੁਹੰਮਦ ਮਾਲਿਕ ਖੁਸ਼ ਕਿਸਮਤ ਹੈ ਉਹ ਇਨਸਾਨ ਜਿਹਦਾ ਅਲੀ ਜੀ ਇਮਾਮ ਹੈ ਅਲੀ ਇਮਾਮ ਸਿਰਫ ਸ਼ੀਆਂ ਅਤੇ ਸੁੰਨੀਆਂ ਦਾ ਨਹੀਂ ਅਲੀ ਇਮਾਮ ਪੂਰੀ ਕਾਇਨਾਤ ਦਾ ਇਮਾਮ ਅੱਗੋਂ ਹਰ ਕਹਿੰਦੇ ਜ਼ਰਫ ਦੀ ਬਾਤ ਹੈ ਬਾਬਾ ਅਕਲ ਦੀ ਬਾਤ ਹੈ ਕੋਈ ਮਨ ਲਵੇ ਤਵੱਤ ਹੀ ਅਲੀ ਅਲੀ ਹੈ ਜ਼ਿੰਦਗੀ ਦਰਾਜ਼ ਹੋਵੇ ਕੋਈ ਨਾ ਮੰਨੇ ਇਹਨਾਂ ਦੇ ਬਾਰੇ ਸੋਚਣਾ ਨਹੀਂ ਚਾਹੀਦਾ ਇਹਨਾਂ ਨੂੰ ਮਨ ਲਵਣਾ ਚਾਹੀਦਾ ਜਿਹਨਾਂ ਸੋਚਿਆ
ਉਹ ਸ਼ੈਤਾਨ ਬਣ ਗਏ ਜਿਨ੍ਹਾਂ ਸਿਰਫ ਮੰਨ ਲਿਆ, ਉਹ ਸਲੇਮਾਨ ਬਣ ਗਏ। ਬਿਸਮਿਲ੍ਲਾ ਕਰ। ਇਹਦੇ ਕਰੀਮ ਹਨ, ਇਹਦੇ ਲਜਪਾਲ ਹਨ, ਇਨਸਾਨ ਦੀ ਗੁਰਬਤ ਨਹੀਂ ਦੇਦੇ, ਜਾਇਦਾਦ ਨਹੀਂ ਦੇਦੇ, ਨੀਅਤ ਪਸੰਦ ਆ ਵਾਂਝੇ ਕਹੇ ਨੂੰ ਮਾਂ ਚ ਸਦੇਂਦੇ ਨੇ। ਬਿਸਮਿਲ੍ਲਾ ਕਰ, ਸਲਾਮਤ ਰਹੋ ਭਾਈ, ਸਲਾਮਤ ਰਹੋ। ਨੀਅਤ ਪਸੰਦ ਆਵੇ ਕਹੇ ਨੂੰ ਨਾਨਾ ਚ ਸਦੇਂਦੇ ਨੇ। ਇਨ੍ਹਾਂ ਦੇ ਦਰਵਾਜ਼ੇ 'ਤੇ ਤੂੰ ਅਸਾਂ ਨਹੀਂ ਪੀਂਦੇ, ਇਨ੍ਹਾਂ ਦੇ ਦਰਵਾਜ਼ੇ 'ਤੇ ਮਲੈਕ ਸਵਾਲੀਏ। ਬਿਸਮਿਲ੍ਲਾ ਕਰ, ਇਨ੍ਹਾਂ ਦੇ ਦਰਵਾਜ਼ੇ 'ਤੇ ਨਬੀ ਸਵਾਲੀਏ। ਇਜਾਜ਼ਤ ਹੈ ਮੈਂ ਜਨਾਬ ਨੂੰ ਕਸੀਦਾ ਸੁਣਾਵਾਂ। ਕਸੀਦਾ ਮੈਂ ਜਨਾਬ ਨੂੰ ਜਨਾਬ ਬਹਲੋਲ ਦਾ ਸੁਣਾਵਣ ਲੱਗਾ। ਹੇ ਇਜਾਜ਼ਤ, ਦੁਨੀਆਂ ਦੇ ਵੇਖਣ ਨਾਲ ਤਾਂ ਬਹਲੋਲ ਦੀਵਾਨਾ ਹੈ, ਲੇਕਿਨ ਤੂੰ ਸਾਲਿਓ ਅਜ਼ਮਤ ਹੁਸੈਨ ਦੀ ਕਸਮ ਬਹੁਤ ਬੜਾ ਆਲਮ ਹੈ, ਵੱਡਾ ਮੁਜਤਹਿਦ ਆਜ਼ਮ ਹੈ। ਭਾਈ ਸ਼ਾਹ ਜੀ ਦੀਵਾਨਗੀ ਅਖਤਿਆਰ ਕੀਤੀ ਹੈ ਤਾਂ ਸਿਰਫ ਮੌਲਾ ਦੇ ਆਖਣ 'ਤੇ। ਉਹ ਜਦੋਂ ਜ਼ਿੰਦਗੀ ਨੂੰ ਖਤਰਾ ਪਈਆ ਅਤੇ ਆਖਣ ਲੱਗਾ ਹੁਣ ਮੌਲਾ ਕੀ ਕਰਾਂ, ਮੇਰੇ ਮੌਲਾ ਫਰਮਾਇਆ ਹੋਰ ਕੋਈ ਨਾ ਕਰ, ਬਸ ਕਮਲਾ ਬਣ ਮੰਨ। ਹਾਏ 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 ਹਾਏ, ਜ਼ਿੰਦਗੀ ਹੋਏ ਹੱਥ ਚਾਹ ਕੇ ਭਾਈ ਹੈਦਰੀ। ਸਲਾਮਤ ਰਹੋ, ਸਲਾਮਤ ਰਹੋ। ਤੂੰ ਸਿਆਲਿਓ ਮਿੰਬਰ ਹੁਸੈਨ ਤੇ ਖਲਾਂ, ਮੈਂ ਮਿੰਬਰ ਹੁਸੈਨ ਤੇ ਕਦੀ ਫਜ਼ੂਲ ਗੱਲ ਕਦੀ ਕੀਤੀ ਨਹੀਂ। ਮੇਰੀ ਸਿੱਧੀ ਸਾਦੀ ਜਿਹੀ ਪੜ੍ਹਾਈ ਹੈ, ਜ਼ਿਕਰ ਇਮਾਮ ਹੁਸੈਨ ਦੇ, ਇਸ ਤੋਂ ਵੱਡੀ ਇਬਾਦਤ ਕਾਈ ਨੇ। ਮੌਲਾ ਫਰਮਾਇਆ ਕਮਲਾ ਬਣ ਮੰਨ। ਤੂੰ ਸਿਆਲੇ ਮਤ ਬਹਲੋਲ ਕੰਮ ਕਿਹੜਾ ਕੀਤਾ, ਬਾਬਾ ਜੀ ਕਾਨਿਆਂ ਦਾ ਘੋੜਾ ਬਣਾਇਆ, ਮਨਜ਼ੂਰ ਬਾਸ ਕਾਨੇ ਦੇ ਘੋੜੇ ਤੇ ਚੜ ਕੇ ਪੂਰੇ ਸ਼ਹਿਰ ਦਾ ਚੱਕਰ ਲਾਇਆ, ਹਰ ਗੱਲੀ ਹਰ ਕੂਚਾ ਹਰ ਚੌਕ ਭਾਈਜਾਨ ਹਰ ਬੰਦੇ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ ਆਖਣਾ ਅਲੀ ਹੱਕ ਹੈ। ਮੌਲਾ ਹੁਸੈਨ ਤੁਹਾਨੂੰ ਸਲਾਮਤ ਰੱਖੇ, ਸਖੀ ਬਾਦਸ਼ਾਹ ਤੁਹਾਨੂੰ ਰੰਗ ਲਾ ਰਹੇ। ਇਹ ਇੱਕ ਦਿਨ ਇੰਜ ਅਲੀ ਅਲੀ ਕਰਦਾ ਹੋਇਆ ਦਰਬਾਰ ਹਾਰੂਨ ਚ ਆਇਆ। ਭਾਈ ਹਾਰੂਨ ਸ਼ਾਹ ਜੀ ਇਹਦਾ ਸੱਕਾ ਪਿਤਰੇ ਰਾਈ, ਤੁਸੀਂ ਮੈਨੂੰ ਸੋਤ ਸੜਿੰਦੇ ਹੋ, ਬੜਾ ਬੋਲੋ ਤੁਸੀਂ, ਹਾਂ ਬੋਲੇ ਤਾਂ ਕਰੋ ਨਾ, ਜ਼ਾਕਰ ਨਾਲ ਸੋਤ ਸੜਿੰਦੇ ਨਾ, ਤੁਸਾਂ ਦੱਸਿਆ ਜ਼ਾਕਰ ਦਾ ਸੋਤ ਸੜਿੰਦੇ ਨੇ। ਹਾਂ ਇਹ ਸੱਕਾ ਸੋਤ ਰਾਈ ਅਤੇ ਇੰਜ ਕਾਨੇ ਦੇ ਘੋੜੇ 'ਤੇ ਚੜ੍ਹੇ ਹੋਇਆ ਬਹਲੋਲ ਦੇ ਹਾਰੂਨ ਦੇ ਦਰਬਾਰ 'ਚ ਦਾਖਲ ਹੋਇਆ, ਅਲੀ ਅਲੀ ਦੀ ਸਦਾ ਬੁਲੰਦ ਕੀਤੀ। ਕਮਰ ਭਾਈ ਜ਼ਿੰਦਗੀ ਹੋਰ ਅਜ਼ਮਤ ਆਲੇ ਮੁਹੰਮਦ ਦੀ ਕਸਮ ਹੈ ਸ਼ਾਹ ਜੀ, ਜਿਹੜੇ ਲੋਕ ਜਾਣਦੇ ਹਨ ਇੱਕ ਬੈਨੂ ਆ ਦਿਨ ਬਹਲੋਲ ਹੀ ਆ ਗਈ ਹੈ, ਅਤੇ ਜਿਹੜੇ ਨਹੀਂ ਜਾਣਦੇ ਉਹ ਇੱਕ ਬੈਨੂ ਆਖਣ ਲੱਗੇ ਪਤਾ ਨਹੀਂ ਇਹ ਕਮਲਾ ਜੀ ਦਰਬਾਰ 'ਚ ਕੌਣ ਵਾੜਾ ਹੈ। ਜਿਤਨੀ ਦੇਰ ਦਰਬਾਰ 'ਚ ਗੁਫ਼ਤਗੂ ਬੰਦਿਆਂ ਦੀ ਭਾਈਜਾਨ ਜਾਰੀ ਰਹੀ, ਬਹਲੋਲ ਦੇ ਵਿਰਦ ਜਾਰੀ ਰਹੀ ਹੈ। ਜਦੋਂ ਦਰਬਾਰ ਮੁੱਕਾ ਬਾਬਾ ਜੀ ਤੇ ਬੰਦੇ ਘਰ ਵਾਲੇ ਪਾਸੇ ਟੁਰ ਪਏ, ਹਾਰੂਨ ਬੜਾ ਨਾਰਾਜ਼ ਹੋਇਆ, ਆਖਣ ਲੱਗਾ ਤੂੰ ਇੰਜ ਕਾਨੇ ਦੇ ਘੋੜੇ 'ਤੇ ਚੜ੍ਹੇ ਹੋਇਆ ਲਗਾਇਆ ਅਲੀ ਅਲੀ ਕਰੇਂਦਾ ਹੈ, ਤੈਨੂੰ ਪਤਾ ਕੋਈ ਨਾ ਹੀ ਮੇਰੇ ਕੋਲ ਫਲਾਣਾ ਅਮੀਰ ਹੀ ਬੈਠਾ ਹੀ, ਫਲਾਣਾ ਰਈਸ ਹੀ ਬੈਠਾ ਹੀ। ਬਲੌਲਾ ਦਾ ਤੇਰੇ ਕੋਲ ਬੈਠੇ ਹੁਸੈਨ, ਜਿੱਦਾਂ ਮੈਂ ਮੁਕੱਲੇ ਦਾ ਉਹ ਤਾਂ ਅਮੀਰ ਏ ਕਾਇਨਾਤ ਹੈ। ਬਿਸਮਿਲ੍ਲਾ ਕਰਾਂ, ਇਹਨੇ ਮੇਰੀ ਤੋਹੀਨ ਨਾ ਕਰਾਈਏ, ਇਸ ਨਾਲ ਮਰ ਜਾਵਿਆਂ ਤਾਂ ਬਿਹਤਰ ਆਈ। ਬਾਬਾ ਜੀ ਬਹਲੋਲ ਦੇ ਕੇ ਆ ਦੇ, ਅਗਰ ਤੇਰਾ ਪ੍ਰੋਗਰਾਮ ਹੈ ਤਾਂ ਅਸਾਂ ਮਰ ਵੈਨੇ ਆ। ਸਲਾਮਤ ਰਹੋ ਬਾਈ, ਸਲਾਮਤ ਰਹੋ। ਜ਼ਿੰਦਗੀ ਦਰਾਂਤ ਸਖੀ ਬਾਦਸ਼ਾਹ ਤੋਂ ਲੰਘ ਲਵੇ, ਤੂੰ ਸਾਲਿਓ ਬਹਲੋਲ ਜ਼ਮੀਨ 'ਤੇ ਸੁੱਤਾ ਰੂਹ ਪਰਵਾਜ਼ ਕਰ ਗਈ ਆ। ਮੋਮਿਨ ਹੋਵੇਨ ਤਾਂ ਐਸੇ ਹੋਵੇ, ਰੂਹ ਪਰਵਾਸ ਕਰ ਗਈ ਆ ਭਾਈ। ਦੋ ਘੰਟੇ ਤਰੇ ਘੰਟੇ ਉਹ ਬੈਠੇ ਰਹੇ, ਉਹਨਾਂ ਕਿਹਾ ਸ਼ਾਇਦ ਇਵੇਂ ਸੁੱਤੋ ਹੋਇਆ। ਸ਼ਾਹ ਜੀ ਤਰੇ ਘੰਟਿਆਂ ਬਾਅਦ ਉਹਨਾਂ ਡਾਕਟਰ ਮੰਗਾਏ, ਹਕੀਮ ਮੰਗਾਏ, ਬਾਬਾ ਜੀ ਨਬਜ਼ਾਂ ਚੈੱਕ ਕੀਤੀਆਂ, ਉਹਨਾਂ ਆਖਿਆ ਬੜੀ ਦੇਰ ਤਾਂ ਦੁਨੀਆ 'ਤੇ ਟੁਰ ਗਈ ਹੈ, ਟੁਰ ਗਈ ਹੈ। ਮੁੜ ਬਹਲੋਲ ਨੂੰ ਗੁਸਲ ਕਫਨ ਮਿਲ ਗਿਆ, ਸ਼ਾਹ ਜੀ ਜਨਾਹ ਦਾ ਚਾਹ ਕੇ ਬੰਦੇ ਟੁਰ ਪਏ। ਸ਼ਹਿਰ ਦਾ ਮੋੜ ਜੋ ਮੁੜੇ, ਚੰਦ ਔਰਤਾਂ ਸਾਹਮਣੇ ਆਈਆਂ, ਆਦਿਨ ਕੌਣ ਮਰ ਗਈ ਹੈ, ਉਹ ਆਦਿਨ ਉਹ ਤਾਂ ਮਰ ਗਈ ਹੈ ਜਿਹੜਾ ਨਿਤ ਅਲੀ ਅਲੀ ਕਰੇਂਦਾ ਹੈ। ਔਰਤਾਂ ਦੇ ਕੇ ਆਦਿਨ ਜਨਾਜ਼ਾ ਰੱਖੋ,
ਅਲੀ ਵਾਲੇ ਦਾ ਮੂੰਹ ਵੇਖਣਾ ਸਵਾਬ ਹੁੰਦਾ ਹੈ। ਜ਼ਿੰਦਗੀ ਦੀ ਰਾਤ ਹੋਵੇ ਸਭੀ ਬਾਦਸ਼ਾਹ ਮੌਲਾ ਹੁਸੈਨ ਤੁਹਾਨੂੰ ਸਲਾਮਤ ਰੱਖੇ। ਉਹਨਾਂ ਜਨਾਜ਼ਾ ਰੱਖਿਆ, ਬਹਲੋਲ ਦੇ ਮੂੰਹ ਤੋਂ ਕੱਪੜਾ ਹਟਾਇਆ, ਮਾਈਆਂ ਹੈਰਾਨ ਹੋ ਕੇ ਹਿਕ ਬੈਨੋ ਆਦਿਨ ਹੈ ਬਹਲੋਲ ਤੇ ਅਜ ਬੋ ਧਲ ਦੇ ਮਰ ਗਿਆ। ਤੇ ਬਾਬਾ ਜੀ ਬਹਲੋਲ ਉੱਠੀ ਬੈਠਾ ਹੈ, ਉਹਨਾਂ ਆਖਿਆ ਮਾਈ ਇਹ ਵਾਰ ਠੀਕ ਨਹੀਂ ਤਾਂ ਕਹੀਂ ਹੋਰ ਵਾਰ ਮਰ ਵੀ ਸਾਂ। ਸਲਾਮਤ ਰਹੋ ਬਈ ਮੌਲਾ ਹੁਸੈਨ ਤੁਹਾਨੂੰ ਸਲਾਮਤ ਰੱਖੇ। ਸਖੀ ਬਾਦਸ਼ਾਹ ਤੋਂ ਲੰਘ ਲੈ ਕੋਈ ਮਿਜ਼ਾਜ ਰਲੇ ਹੈ ਕਸੀਦਾ ਸੁਣਾਵਾਂ। ਇਹੋ ਬਹਲੋਲ ਹੈ ਬਗਦਾਦ ਦੇ ਚੌਕ 'ਚ ਬਾਬਾ ਜੀ ਮਿੱਟੀ ਦੀਆਂ ਢੇਰੀਆਂ ਬਣਾ ਕੇ ਜੰਨਤ ਵੇਚਣੀ ਸ਼ੁਰੂ ਕੀਤੀ ਅਤੇ ਨਾਲੋਂ ਇੱਕ ਮੈਂ ਉਹਨੂੰ ਲਫ਼ਜ਼ ਹੋਰ ਕੋਈ ਨਹੀਂ ਹੈ ਦੱਬਾ ਮੁਨਾਫਿਕ ਗੁਜ਼ਰਿਆ ਮੁਕਰੂ। ਹਾਂ ਮੁਕਰੂ ਹੀ ਮੈਂ ਨਾ ਜਾਣ ਦਿਓ ਤੁਸੀਂ ਬਾ ਲਾਲਾ ਜੀ ਉਹ ਸਿਲੇ ਹੀ ਹੈ ਅਤੇ ਹੁਣ ਤਾਂ ਮਾਸ਼ਾਅੱਲਾ ਬਹੁ ਸਾਰੇ ਨੇ। ਉਹਨੂੰ ਇੱਕ ਗੱਲ ਪਸੰਦ ਨਾ ਆਈ, ਮੌਲਾ ਦੇ ਕੋਲ ਆਇਆ, ਆਖਣ ਲੱਗਾ ਮੌਲਾ ਉਹ ਤਾਂ ਤੁਸਾਂ ਦਿਓ ਅਸੀਂ ਸੱਚੇ ਹਾਂ, ਸਾਡੇ ਨੌਕਰ ਵੀ ਸੱਚੇ ਨੇ ਅਤੇ ਇਹ ਹੁਣੇ ਵੇਖ ਕੇ ਆਉਂਦਾ ਪਈਆਂ ਅਤੇ ਚੌਂਕ 'ਚ ਬਹਿ ਕੇ ਬੰਦਿਆਂ ਨਾਲ ਫਰਾਡ ਬੈਠਾ ਕਰ ਰਹਿੰਦਾ, ਮੋਠ ਮਿੱਟੀ ਦੀ ਦੇਂਦਾ ਹੈ ਅਤੇ ਉਹਨਾਂ ਦੇ ਕੋਲ ਪੈਸੇ ਲੈ ਲੈਂਦਾ। ਮੇਰੇ ਮੌਲਾ ਤਾਂ ਆਵਣ ਵਾਲੇ ਦੀ ਨੀਂਹਾਂ 'ਤੇ ਵੇਚਦੇ ਬੈਠੇ ਹਨ। ਮੇਰੇ ਮੌਲਾ ਫਰਮਾਇਆ ਉਹਨੂੰ ਛੋੜ ਆ, ਪਹਿਲੇ ਮੈਂ ਤੈਨੂੰ ਆਪਣਾ ਤਾਰਫ ਕਰਾਵਾਂ ਜੋ ਮੈਂ ਕੌਣ ਹਾਂ। ਸ਼ਾਹ ਜੀ ਮੇਰੇ ਮੌਲਾ ਨੇ ਜਿਹੜਾ ਤਾਰਫ ਕਰਾਇਆ ਮੁਨਾਫਿਕ ਨੂੰ, ਇਜਾਜ਼ਤ ਦੋਵੇ ਤਾਂ ਸੁਣਾਵਾਂ, ਤੁਸੀਂ ਸਲਵਾਤ ਪੜ੍ਹੋ ਅਤੇ ਮੈਂ ਕਸੀਦਾ ਸੁਣਾਵਾਂ। ਸਾਡੀ ਵਜ੍ਹਾ ਤੋਂ ਬਣੀ ਹੈ ਸਾਡੀ ਗੱਲ ਬਾਤ ਦਾ ਕੁਰਾਨ ਬਣਿਆ ਕਰਬਲ ਅਰਸ਼ ਮੌਲਾ ਸਾਡਾ ਆਪਣਾ ਹੈ ਸਾਰਾ ਕੁਝ ਅੱਲਾ ਦਾ ਤੇ ਅੱਲਾ ਸਾਡਾ ਆਪਣਾ ਹੈ। ਬਿਸਮਿਲ੍ਲਾ ਕਰਾਂ ਸਲਾਮਤ ਰਹੋ ਜ਼ਿੰਦਗੀ ਦੀ ਰਾਤ ਹੋਏ ਜੀ ਜੀ ਬਿਸਮਿਲ ਬਿਸਮਿਲ੍ਲਾ ਕਰਾਂ ਜ਼ਿੰਦਗੀ ਜ਼ਿੰਦਗੀ ਦਰਾਜ਼ ਹੋਵੇ ਸਾਡੇ ਸਦਕੇ ਜੇ ਜਾਨ ਬਣੇ ਸਾਡੇ ਸਦਕੇ ਜੇ ਜਾਨ ਬਣੇ ਸਾਡੇ ਸਦਕੇ ਜੇ ਜਾਨ ਬਣੇ ਸਾਡੀ ਗੱਲ ਬਾਤ ਦਾ ਕੁਰਾਨ ਬਣੇ ਕਰਬਲ ਅਰਸ਼ ਮੌਲਾ ਸਾਡਾ ਆਪਣਾ ਸਾਰਾ ਕੁਝ ਅੱਲਾ ਦਾ ਤੇ ਅੱਲਾ ਸਾਡਾ ਆਪਣਾ ਹੈ ਸਾਰਾ ਕੁਝ ਅੱਲਾ ਦਾ ਤੇ ਅੱਲਾ ਸਾਡਾ ਆਪਣਾ ਸਲਾਮਤ ਰਹੋ ਸਲਾਮਤ ਰਹੋ ਬਈ। ਜ਼ਿੰਦਗੀ ਕਸੀਦਾ ਪਸੰਦ ਹੈ ਨਵਾਂ ਤੇ ਜ਼ੀਰੋ ਮੀਟਰ ਕਸੀਦਾ ਹੈ। ਹੱਥ ਬੰਨ ਕੇ ਆਦਾ ਮੌਲਾ ਮੈਨੇ ਜੋ ਤੁਸਾਂ ਆਪਣਾ ਤਾਰਫ ਕਰਾਉਂਦੇ ਹੋ, ਮੌਲਾ ਮੈਂ ਤਾਂ ਤੁਹਾਡੇ ਮੰਨਣ ਵਾਲਾ, ਮੌਲਾ ਮੈਂ ਤਾਂ ਤੁਹਾਨੂੰ ਜਾਣਦਾ, ਮੌਲਾ ਮੈਂ ਤਾਂ ਤੁਹਾਡਾ ਨੌਕਰ ਹਾਂ। ਸਪੀਕਰ ਵਾਲੇ ਬਾਈ ਬਣਾਏ ਕੀ ਦਿੱਤੀ ਬੈਠੇ ਸਾਂਭ ਗਈ ਉੱਚਾ ਸਾਈਂ ਜਿੱਥੋਂ ਤਾਈਂ ਸਾਡਾ ਮੂੰਹ ਹੈ ਉੱਥੋਂ ਤਾਈਂ ਖਾਲਾ ਹੈ। ਠੀਕ ਹੈ ਉੱਤਰ ਨਾ ਕਰ ਬਾਬਾ, ਉਦੋਂ ਸਹੀ ਕਰ, ਇਹਦੀ ਮਹਿਕ ਦੀ ਆਵਾਜ਼ ਖੋਲ ਮੇਰੇ ਪਾਸ ਵੇਖੋ ਬਾਈ। ਹੱਥ ਬੰਨ ਕੇ ਆਦਾ ਮੌਲਾ ਮੈਂ ਤਾਂ ਤੁਹਾਡੇ ਮੰਨਣ ਵਾਲਾ, ਮੌਲਾ ਮੈਂ ਤਾਂ ਤੁਹਾਡਾ ਨੌਕਰ ਹਾਂ, ਮੌਲਾ ਮੈਂ ਹੀ ਮੰਨਦਾ, ਮੇਰਾ ਬਾਬਾ ਹੀ ਤੁਹਾਨੂੰ ਮੰਨਦਾ ਹੈ ਅਤੇ ਮੇਰਾ ਦਾਦਾ ਤਾਂ ਤੁਹਾਨੂੰ ਬਹੁ ਮੰਨਦਾ ਹੈ। ਮੇਰੇ ਮੌਲਾ ਫਰਮਾਇਆ ਮੈਂ ਜੋ ਜਾਣਦਾ ਤੁਸਾਂ ਕਿਵੇਂ ਮੰਨਦੇ ਹੋ, ਆਹ ਤੁਹਾਨੂੰ ਦੱਸਾਂ ਵਾਂ। ਜਾਣਦਾ ਮੈਂ ਸਾਡੇ ਨਾਂ ਤੂੰ ਸਾਡੇ ਦਾ, ਜਾਣਦਾ ਮੈਂ
سلامت رہو بھائی زندگی ہوے سلامت رہو بھائی سلامت رہو بھائی زندگی دراز ہوے سب کے صحیح سب کے زندگی دراز ہوے کیا بھائی پوشت نبی دا مصلی سادا اپنا بڑے کی مصلی سلامت رہو بھائی زندگی دراز ہوئے سخی بادشاہ تو ننگ لاوے جی جی میں نوکر جی میں نوکر نہ کیویں بھائی جاندا سلامت رہو بھائی سلامت رہو کمر بھائی زندگی ہوئی سلامت رہو زندگی دراز ہوئی سین راز ہوئی انہیں شیر وہ سنا وا جا آدھے سال تھی تمہیں یاد رہے اذاکر نہیں آتے ہوں اے ہوں جا میں شیر پڑھنا لگا میرا ٹیپ والا شیر ہے وہ ٹیپ والا سنا میں لگا یہ نہیں اجازت ہاتھ بن کے آدھا مولا میں تا آیام ان کی روکوا تن بدنام کی بیٹھا ہے اگر تسا نہیں روکیں دے مینو حکم چلیو تا پیغام میں پہنچائی داں میرے مولا فرمائیں دے تین ادھے ونن دی لوڑ ہی کائی نہیں آ تو میری گل سن اوندی کوئی گل نہیں تو ٹوک سنگ دا جنت وچ تو نے روک سنگ دا سلامت رہو بھائی سلامت رہو بھائی زندگی دراز ہو کس ملا کر میں مس ملا کراں کہ میں بھائی اندے کوئی گل نہ تو ٹوک سنگے دا اندے کوئی گل نہ تو ٹوک سنگے دا جنت وچ تو نے روک سنگے دا خود دا ہر ایک محلہ ساڈا اپنا ہے جنت وچ اندا جڑا جھلا ساڈا اپنا ہے میری بندگی علی ہے میری زندگی علی ہے میری بندگی علی ہے میری زندگی علی ہے
میری بندگی علی ہے میری زندگی علی بابا زندگی علی ہے میری زندگی علی ہے میری بندگی علی ہے میری زندگی علی ہے میری بندگی علی ہے چل تارے دے وچ کت روشنی علی ہے چل تے نال وا تیرا نام یا علی تنو کردا اے کعبہ سلام یا علی سلامت جی نوکراں جی نوکراں میری زندگی علی ہے میری بندگی علی ہے میری زندگی علی ہے میری بندگی علی ہے چل تارے ہاتھ وچ کت روشنی علی ہے کم چل تین لوا تیرا نام یا علی تینو کردا کعبہ سلام یا علی بسم اللہ زندگی دراز ہوئے شاہ جی سارا عقیدہ ہے سارا ایمان ہے پوری کائنات امیر کائنات دی نلائن دے تلے ہر مومن آزادار نوکر حسنین دے بابے دا مگر تو سیالو ہے وہ جڑا ولایت علی دل وچ رکھدا ہے سلامت رہو بھائی سارے نوکراں دی گل نہیں بابا جی ایک پیارے جے نوکر دی گل سناویں لگا بیچے گلیاں بازار کردا ہے بے شمار سارے موزیاں نو آکھے تیرا میسم دما شاباش بھائی سلامت رہو بھائی زندگی دراز ہوئے کیویں بھائی بیچے گلیاں بازار کردا ہے بے شمار سارے میدیاں نو آکے تیرا میسر دیمار باوے کٹا نا زبان سارے عام یا علی تیرا سولی تے بولے گا غلام یا علی حسین دی دھیے او کیوں پیاسا کوندا ہے دستاں سہی میرے پیو دے کہی گل بابا بابا بسم اللہ کر میں بسم اللہ کر سائیں راضی ہوئی حسین جی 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 نوکر جی نوکر بابا جی نوکر جی نوکر کیوں پیاسا کوندا ہے دساں سہی مجھ پیو دے کہی گل ہاتھ نہیں بنے بھائی بابا ہاتھ نہیں بنے میں لکھ رہی پڑھا جی میں نوکر بابا نوکر نوکر ہاتھ رکھ کے شمار دے وہ خنجر دے وچ سوین دی دھیے وہ کیوں پیاسا کوندا ہے دستاں سہی مجھ پیو دے کہی گل مر سکیے وہ آپ مر ویسے اگے پیو میں کو کھامو تک مر دے بابا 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 بسم اللہ کر میں بسم اللہ حسین راضی ہوئی حسین دی ماں راضی ہوئی
ਹੁਸੈਨ ਦੀ ਮਹਾਰਾਜ ਜੀ ਸੈਨ ਡਾਲ ਦੀ ਉਹਨੇ ਮੈਂ ਨੌਕਰ ਨੌਕਰ ਬੀਬੀ ਆਉਂਦੀ ਹੈ ਜਿੰਦਾ ਕਲਮਾ ਪੜਦਾ ਹੈ ਉਹਦੀ ਧੀ ਦਾ ਪੁੱਤ ਕਰ ਖਾਉ ਤੁਸ ਮਰ ਸਕੀਏ ਉਹ ਆਪੇ ਮਰ ਵੈਸੀ ਅੱਗੇ ਪਿਓ ਮੈਂ ਦੇਖੂ ਖਾ ਮੌਤ ਅਖਬਾਰ ਦੇ ਜੀ ਬਾਬਾ ਜੀ ਮੈਂ ਨੌਕਰ ਹਾਂ ਮੈਂ ਕੋਈ ਥੱਕ ਪਈ ਹਾਂ ਮੈਂ ਲੱਖ ਵਾਰੀ ਪੜਾ ਹੱਥ ਰੱਖ ਕੇ ਸਿਮਰ ਦੇ ਉਹ ਖੰਜਰ ਦੇ ਵਿੱਚ ਕੀਤੀ ਮਿੰਨਤ ਹੁਸੈਨ ਦੀ ਧੀਏ ਉਹ ਕਿਉਂ ਪਿਆਸਾ ਕੋਂਦਾ ਹੈ ਦਸਤਾ ਸਹੀ ਮੈਂ ਪਿਓ ਦੇ ਕਹੀ ਗੱਲ ਸ਼ਾਹ ਜੀ ਚਾਰ ਵੈਣਾਂ ਦਾ ਅਸੋਈ ਪੜ੍ਹ ਕੇ ਤਾਲੇ ਬਦਵਾ ਹੋ ਜਿਤਨੇ ਮੋਮਿਨ ਹੁਸੈਨ ਦੀ ਮਾਂ ਨੂੰ ਮੁਕਾਨ ਦੇਵਣਾ ਹੈ ਮਜਲਿਸ ਹੁਸੈਨ ਚ ਬਹਿ ਕੇ ਜ਼ਰੂਰ ਉਨਾ ਕਰ ਮਿੰਨਤ ਕਰੇਂਦਾ ਜੇ ਰੋਵਣ ਆਇਆ ਤਾਂ ਇਤਨੀ ਦੇਰ ਬਹਿ ਕੇ ਜ਼ਰੂਰ ਰੋਵੇਂ ਜਿਤਨੀ ਦੇਰ ਸ਼ਬੀਰ ਨੂੰ ਅਕਬਰ ਦੇ ਸੀਨੇ ਚ ਬਰਸੀ ਦਾ ਫਲ ਚ ਕਹਿੰਦੇ ਅਲੱਗ ਮੈਂ ਬਿਸਮਿਲਾ ਕਰਾਂ ਇਤਨਾ ਨਹੀਂ ਰੋ ਸਕਦਾ ਮਿੰਨਤ ਕਰੇ ਦਾ ਇਤਨੀ ਦੇਰ ਜ਼ਰੂਰ ਹੋਵੇ ਜਿਤਨੀ ਦੇਰ ਅਸਗਰ ਦੇ ਗੱਲੇ ਚੋਂ ਤੀਰ ਕਢੇਂਦਾ ਰਹੀਏ ਤੋਂ ਸਾਲੇ ਉਹ ਜਾਂ ਭੈਣ ਦੇ ਨਾਲ ਵਿਦਾ ਪਿਆ ਕਰੇਂਦਾ ਈ ਮੁਸਲਮਾਨ ਖੈਮੇ ਦੇ ਬਾਹਰੋਂ ਹੱਕਲ ਮਾਰ ਕੇ ਆਦਨ ਹੁਸੈਨ ਗਾਜ਼ੀ ਮਾਰਿਆ ਕੀ ਇਹੀ ਹੁਣ ਭੈਣਾਂ ਦੇ ਹੁਲੇ ਗੁਲੇ ਨਾ ਅਕਬਰ ਮਾਰਿਆ ਗਈ ਧੀਆਂ ਦੇ ਹੋਲੇ ਗੁਲੇ ਨਾ ਹੁਸੈਨ ਹੁਣ ਤੂੰ ਬਹਿਰਾ ਨਾ ਯਾ ਸਾਂਦਰ ਮੈਂ ਚਾਚਾ ਅਜ਼ਮਾ ਤੇ ਹੁਸੈਨ ਦੀ ਕਸਮ ਅੱਜਾ ਸ਼ਬੀਰ ਨਹੀਂ ਬੋਲਿਆ ਬੀਬੀ ਗੱਲ ਚ ਮੈਂ ਪਾ ਗਿਆ ਦੀਆ ਹੁਸੈਨ ਆਈ ਤਾਂ ਮੈਦਾਨ ਚ ਇਤਨੀ ਜੰਗ ਲੜ ਸ਼ਾਮ ਤਾਈਆਂ ਦੀ ਵਨਿਆ ਮੇਰੇ ਭਿਰਾਏ ਜੰਗਾਂ ਲੜਦੇ ਆ ਬਾਬਾ ਹੁਸੈਨ ਰਾਜ਼ੀ ਹੋਈ ਬਈ ਹੁਸੈਨ ਦੀ ਮਾਂ ਰਾਜ਼ੀ ਹੋਈ ਤੋਂ ਸਾਲਿਓ ਜਦੋਂ ਖੈਮਿਆਂ ਤੂੰ ਬਾਹਰ ਆਇਆ ਇਤਨਾ ਰੁਨੇ ਦਾੜੀ ਹਜੂਆਂ ਨਾਲ ਪੁੱਛ ਗਈ ਰੋ ਕਿਆ ਦਖਲ ਹੈ ਮੇਰਾ ਅੱਲਾ ਗਵਾਰ ਮੈਂ 18 ਬਿਰਾਵਾਂ ਦੀ ਭੈਣ ਆਈ ਕਲਿਆਂ ਛੁੜੇਂਦਾ ਪਈਆਂ ਮੇਰਾ ਅੱਲਾ ਹੁਣ ਤੂੰ ਜਾਣ ਤੇ ਮੇਰੀਆਂ ਭੈਣਾਂ ਜਾਣੇ ਵਾ ਹਰ ਜ਼ਾਕਰ ਆਲਮ ਤੂੰ ਸੁਣ ਦਿਆ ਨੁਖੈਲਾ ਤਾਂ ਸ਼ਬੀਰ ਨੇ ਦੇ ਨਾਲ ਲਕੀਰ ਮਾਰੀਏ ਸਾਜੀ ਲਕੀਰ ਮਾਰ ਕੇ ਹੱਕਲ ਮਾਰ ਕੇ ਆਦਾ ਉਮਰ ਸਾਧ ਤੇਰਾ ਇੱਕ ਸਿਪਾਹੀ ਲੈਣ ਕਰਾਸ ਕਰੇ ਮੈਂ ਬਈਅਤ ਕਰੇ ਨਾ ਮੈਨੂੰ ਅਜ਼ਮਤ ਹੁਸੈਨ ਦੀ ਕਸਮ ਇੱਕ ਸਿਪਾਹੀ ਦੌੜਦਾ ਕਰੀਬ ਆਇਆ ਹੱਥ ਮਾਰ ਕੇ ਆਦਾ ਹੁਸੈਨ ਜੇ ਤੈ ਇੰਜ ਲੜਨਾ ਆਈ ਤੇ ਦਸਾਵਤ ਗਾਜ਼ੀ ਕਿਉਂ ਮਰਾਇਆ ਆਦਾ ਮੈਂ ਆਪ ਤਾਂ ਲੜਨ ਨਹੀਂ ਆਇਆ ਮੈਨੂੰ ਭੈਣ ਆਖਿਆ ਜੰਗ ਲੜ ਤੁਰਦਿਆਂ ਤਾਈਆਂ ਜੀ ਰਹੀਏ ਮੈਦਾਨ ਚ ਸ਼ਾਮੀ ਮਾਰ ਕੂਫੀ ਮਾਰ ਬਾਜ਼ਾਰ ਜਾਣੇ ਮੈਂ ਆਲੀਆ ਜਾਣਾ ਰੋ ਕਿਆ ਦਿਆ ਮੈਦਾਨ ਚ ਅੱਜ ਆਪਣੇ ਜ਼ਖਮ ਗਿਣੇ ਜਦ ਬਾਜ਼ਾਰ ਚ ਮੈਂ ਗੁਜ਼ਰਾਂ ਮੇਰੇ ਜ਼ਖਮ ਗਿਣੇ
ਜ਼ਖਮ ਗਾਟ ਵੰਜੇ ਅਲੀਆ ਨਾ ਮਿਲ